ਤੋਂ ਕੈਮੀਕਲ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗੀ ਹੈ ਡੇਰਾ ਬੱਸੀ ਦੀ ਡੇਰਾ ਰੋਡ ਤੇ। ਦਰਸਲ ਇਹ ਪੂਰਾ ਹਾਦਸਾ ਵਾਪਰਿਆ, ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਹੋਈਆਂ ਨੇ। ਫੈਕਟਰੀ ਦੇ ਵਿੱਚ ਕੈਮੀਕਲ ਅੱਗ ਲੱਗੀ ਹੈ ਦੇ ਵਿੱਚ ਡੇਰਾ ਰੋਡ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਕੈਮੀਕਲ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗੀ ਹੈ ਡੇਰਾ ਬੱਸੀ ਦੀ ਡੇਰਾ। ਦਰਸਲ ਇਹ ਵਾਪਰਿਆ, ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਹੋਈਆਂ ਨੇ, ਲਗਾਤਾਰ ਅੱਗ ਤੇ ਕਾਬੂ ਪਾਉਣ ਦੀਆਂ ਜੋ ਕਿ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਦਰਸਲ ਫੈਕਟਰੀ ਦੇ ਵਿੱਚ ਕੈਮੀਕਲ ਨੂੰ ਅੱਗ ਲੱਗੀ ਹੈ, ਅਸਮਾਨ ਤੱਕ ਧੂੰਏ ਦਾ ਹੋਇਆ ਸੀ, ਪਰ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਫਿਲਹਾਲ ਕਿਸ ਤਰ੍ਹਾਂ ਦੀਆਂ ਤਸਵੀਰਾਂ ਨੇ, ਕੀ ਕੋਈ ਕਾਮਯਾਬੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਹੁਣ ਤੱਕ ਮਿਲਦੀ ਨਜ਼ਰ ਆ ਰਹੀ ਹੈ? ਤੁਸੀਂ ਵੇਖੋ, ਹਜੇ ਕੈਮੀਕਲ ਫੈਕਟਰੀ ਹੈ ਜਿੱਥੇ ਮੌਕੇ ਤੇ ਫਾਇਰ ਦੀ ਗੱਡੀਆਂ ਪਹੁੰਚੀ ਸੀ। ਹਾਲਾਂਕਿ ਹਜੇ ਵੀ ਤੁਸੀਂ ਤਸਵੀਰਾਂ ਦੇਖੋ, ਕਿਉਂਕਿ ਜਿੰਨੇ ਵੀ ਡਰਮਸ ਵਗੈਰਾ ਕੈਮੀਕਲ ਦੇ ਪੜੇ ਹੋਏ ਸੀਗੇ, ਹੁਣ ਉਹਦੇ ਵੀ ਹਜੇ ਅੱਗ ਜਿਹੜਾ ਹੈਗੀ ਹੈ ਉਹਦੇ ਤੇ ਕਾਬੂ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਹੁਣ ਤੱਕ ਦੀ ਜਿਹੜੀ ਜਾਣਕਾਰੀ ਮਿਲੀ ਹੈ, ਰਾਹਤ ਦੀ ਗੱਲ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਇਹਦੇ ਵਿੱਚ ਨਹੀਂ ਹੈ, ਲੇਕਿਨ ਇਹ ਪੂਰੀ ਕੈਮੀਕਲ ਫੈਕਟਰੀ ਜਲ ਕੇ ਖਾਕ ਹੋ ਚੁੱਕੀ ਹੈ। ਤੇ ਤਸਵੀਰਾਂ, ਮੌਕੇ ਦੀ ਤਸਵੀਰਾਂ ਤੁਸੀਂ ਵੇਖ ਰਹੇ ਹੋ, ਕਿਉਂਕਿ ਇਹ ਪੂਰਾ ਨੇੜੇ ਤੇੜੇ ਦਾ ਇੰਡਸਟਰੀਅਲ ਏਰੀਆ, ਜਿੱਥੇ ਪੂਰਾ ਜਿਹੜਾ ਇਹ ਪੂਰਾ ਹੱਬ ਹੈ, ਇੰਡਸਟਰੀ ਹੱਬ ਹੈ, ਔਰ ਕੈਮੀਕਲ ਜਿਹੜੀ ਫੈਕਟਰੀ ਹੈ ਇੱਥੇ ਕਹਿ ਸਕਦੇ ਕਿਤੇ ਨਾ SHO ਨੇ, DSP ਨੇ, ਔਰ ਜਿਹੜੀ ਫਾਇਰ ਦੀ ਗੱਡੀਆਂ ਉਹ ਵੀ ਮੌਕੇ ਤੇ ਪਹੁੰਚੀ ਹੋਈ ਦੇ। ਬਿਲਕੁਲ ਬੈਕ ਸਾਈਡ ਤੇ ਜਿਹੜੀ ਫੈਕਟਰੀ ਹੈ ਉੱਥੇ ਵੀ ਅੱਗ ਲੱਗੀ ਸੀ, ਜਿਹੜੀ ਪੁਲਿਸ ਨੇ ਜਾਣਕਾਰੀ ਦਿੱਤੀ ਸੀ, ਲੇਕਿਨ ਦਮਕਲ ਦੀ ਜਿਹੜੀ ਗੱਡੀਆਂ, ਫਾਇਰ ਦੀ ਗੱਡੀਆਂ ਇੱਥੇ ਮੌਕੇ ਤੇ ਪਹੁੰਚ ਕੇ ਇੱਥੇ ਅੱਗ ਤੇ ਕਾਬੂ ਪਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਮੌਕੇ ਦੀ ਤਸਵੀਰਾਂ ਨੇ, ਮੌਕੇ ਦੀ ਤਸਵੀਰਾਂ ਇਹ ਨੇ ਕਿ ਜਿਹੜੀ ਡਰਮਸ ਪਏ ਉਹ ਵੀ ਜ਼ਿਆਦਾ ਦਾ ਸਮਾਂ ਹੋ ਚੁੱਕਿਆ ਹੈ, ਕਰੀਬ ਕਹਿ ਸਕਦੇ ਕਿ 1-2 ਘੰਟੇ ਤੋਂ ਵੀ ਜ਼ਿਆਦਾ ਦਾ ਸਮਾਂ ਹੋ ਚੁੱਕਿਆ, ਔਰ ਅੱਗ ਤੇ ਕਾਬੂ ਪਾਉਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੌਕੇ ਤੇ ਜਿਹੜੇ ਸੀਨੀਅਰ ਅਧਿਕਾਰੀ ਹੈ, ਫਾਇਰ ਦੇ ਜਿਹੜੇ ਆਫੀਸਰਸ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਕਈ ਚੀਜ਼ਾਂ ਨੇ ਇਹਦੇ ਵਿੱਚ, ਕਈ ਚੀਜ਼ਾਂ ਨੇ ਜਿਸ ਨੂੰ ਲੈ ਕੇ ਹੁਣ ਲਗਾਤਾਰ ਇਹਦੇ ਵਿੱਚ ਪੁਲਿਸ ਵੀ ਦੇਖ ਰਹੀ ਹੈ ਕਿ ਇਸ ਤਰ੍ਹਾਂ ਦੀ ਲਾਪਰਵਾਹੀ ਹੈ ਕੋਈ ਤਾਂ ਨਹੀਂ ਜਾਂ ਫਿਰ ਹੋਰ ਵੀ ਨੇ। ਜੈਪ੍ਰਕਾਸ਼ ਜੀ ਨੇ ਸਾਡੇ ਨਾਲ, ਸਰ ਫਾਇਰ ਦੀ ਕਿੰਨੀ ਗੱਡੀਆਂ ਹਜੇ ਤੱਕ ਪਹੁੰਚੀ ਹੈ, ਇਨਫੋਰਮੇਸ਼ਨ ਕੀ? ਆਰਮੀ ਸੇ ਹੈ, 33 FLD ਸੇ, ਔਰ ਸਿਵਲ ਫਾਇਰ ਬ੍ਰਿਗੇਡ ਕੀ ਗਾੜੀਆਂ ਵੀ ਕਾਫੀ 10-15 ਯਹਾਂ ਪਹੁੰਚੀ ਹੈ, ਔਰ 33 FLD ਕੀ ਆਗ ਆਪਣਾ ਉਗਰ ਰੂਪ ਧਾਰਨ ਕਰ ਚੁੱਕੀ ਥੀ। ਇਸਮੇ ਐਥਨੋਲ ਮੈਥਨੋਲ ਟਾਈਪ ਕੇ ਕੈਮੀਕਲ ਹੈ, ਜੋ ਕਿ ਕਾਫੀ ਰਿਸਕੀ ਹੈ। ਉਸਕੇ ਵੋ ਭਗਵਾਨ ਕੀ ਦਾ ਸੇ ਕੋਈ ਕੈਜੁਅਲਟੀ ਤੋ ਹੋਈ ਨਹੀਂ, ਲੇਕਿਨ ਹਮ ਕੰਟੀਨਿਊ ਆਗ ਪੇ ਕਾਬੂ ਪਾਣੇ ਕੀ ਕੋਸ਼ਿਸ਼ ਕਰ ਰਹੇ ਹੈ। ਸਿਵਲ ਫਾਇਰ ਬ੍ਰਿਗੇਡ ਵੀ ਆਪਣਾ ਬੈਸਟ ਐਫਰਟ ਦੇ ਰਹੀ ਹੈ, ਔਰ ਹਮ ਵੀ ਬੈਸਟ ਐਫਰਟ ਦੇ ਰਹੇ ਹਾਂ ਆਪਣਾ। ਪੁਲਿਸ ਆਫੀਸਰ, ਬਿਲਕੁਲ ਜਿੱਦਾਂ ਸਰ ਨੇ ਦੱਸਿਆ, ਪੁਲਿਸ ਆਫੀਸਰ ਵੀ ਸਾਡੇ ਨਾਲ ਨੇ, ਵੈਭਵ ਚੌਧਰੀ ਸਾਡੇ ਨਾਲ ਨੇ। ਸਰ, ਕਿਉਂਕਿ ਇੱਕ ਕਹਿ ਸਕਦੇ ਹਾਂ ਕਿ ਇੱਕ ਬਹੁਤ ਵੱਡਾ ਕਿ ਇੱਥੇ ਇੱਕ ਫਾਇਰ ਇੰਸੀਡੈਂਟ ਹੋਇਆ ਇਸ ਫੈਕਟਰੀ ਵਿੱਚ, ਤੋ ਅਸੀਂ ਕੁਇਕਲੀ ਇਸ ਔਨ ਦਾ ਸਪੋਟ ਪਹੁੰਚੇ। ਬਾਕੀ ਹੁਣ ਹੋਰ ਵੀ ਕੋਸ਼ਿਸ਼ ਕਰਕੇ ਇਸਕੋ ਟੋਟਲੀ ਕੰਟਰੋਲ ਕਰਕੇ ਅਸੀਂ ਫਿਰ ਜੋ ਹੈ ਨੁਕਸਾਨ ਦੀ ਅਸੀਂ ਐਸਟੀਮੇਟ ਲਗਾਵਾਂਗੇ। ਸਰ, ਪੜਤਾਲ ਇੱਕ ਵਾਰੀ ਇਹ ਕੰਟਰੋਲ ਵਿੱਚ ਆਏ ਸਿਚੁਏਸ਼ਨ, ਫਿਰ ਆਪਾਂ ਫਿਰ ਪੜਤਾਲ ਹੋਊਗੀ, ਉਸ ਹਿਸਾਬ ਨਾਲ ਹੀ ਅਸੀਂ ਦੱਸ ਸਕਦੇ ਹਾਂ ਕਿ ਵੀ ਕਿਸ ਕੀ ਗਲਤੀ ਹੈਗੀ ਹੈ। ਤੁਸੀਂ ਦੱਸ ਰਹੇ ਹੋ 3 ਵਜੇ ਦਾ ਹੈਗਾ, ਵਰਕਿੰਗ ਸੀਗੀ, ਇੰਪਲੋਇਜ਼ ਕੰਮ ਕਰ ਰਹੇ ਸੀ ਅੰਦਰ ਜਿਸ ਟਾਈਮ ਇਹ ਹਾਦਸਾ ਹੋਇਆ, ਉਸ ਪਰ ਅਸੀਂ ਕਮੈਂਟ ਨਹੀਂ ਕਰ ਸਕਦੇ। ਇੱਕ ਵਾਰ ਅਸੀਂ, ਸਾਡੀ ਪ੍ਰਾਇਰਿਟੀ ਹੈਗੀ ਕਿ ਸਿਚੁਏਸ਼ਨ ਆਰਮੀ ਨਾਲ ਵੀ ਕੰਟੈਕਟ ਕੀਤਾ ਹੈ, ਜੋ ਆਰਮੀ ਦਾ ਬੇਸ ਹੈਗਾ ਇੱਥੇ, ਅਤੇ ਪ੍ਰਾਈਵੇਟ ਜੋ ਫੈਕਟਰੀਜ਼ ਹੁੰਦੀਆਂ ਉਹਨਾਂ ਦੀ ਵੀ ਗੱਡੀਆਂ ਅਸੀਂ ਮੰਗਾ ਕੇ। ਉਦੋਂ ਦੀ ਸਿਚੁਏਸ਼ਨ ਰਹੀ ਹੈ, ਔਰ ਕਰੀਬ 3 ਵਜੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ, ਕਿਉਂਕਿ ਇਹ ਜਿਹੜਾ ਕੈਮੀਕਲ ਹੁੰਦਾ ਹੈ ਬਹੁਤ ਖਤਰਨਾਕ ਹੁੰਦਾ ਹੈ, ਜਿੱਦਾਂ ਉਹਨਾਂ ਨੇ ਵੀ ਜਾਣਕਾਰੀ ਦਿੱਤੀ ਹੈ। ਅੰਦਰ ਦੀ ਕੋਸ਼ਿਸ਼ ਵੀ ਕਰਾਂਗੇ ਤੁਹਾਨੂੰ, ਜਿੱਥੇ ਹਜੇ ਵੀ ਅੱਗ ਲੱਗੀ ਹੋਈ ਹੈ ਉੱਥੇ ਦੀ ਤਸਵੀਰਾਂ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਫਾਇਰ ਦੀ ਗੱਡੀਆਂ ਲਗਾਤਾਰ ਕੋਸ਼ਿਸ਼ ਕਰ ਰਹੀਆਂ, ਔਰ ਬਿਲਕੁਲ ਲਾਲ ਵਾਲੀ ਫੈਕਟਰੀ ਤੱਕ ਵੀ ਅੱਗ ਪਹੁੰਚ ਚੁੱਕੀ ਸੀ। ਇਹ ਤਸਵੀਰਾਂ ਤੁਸੀਂ ਵੇਖੋ, ਇਹ ਹਜੇ ਵੀ, ਕਿਉਂਕਿ ਇੱਥੇ ਵੱਡੇ ਵੱਡੇ ਬੋਇਲਰਸ ਔਰ ਕਾਫੀ ਜਿਹੜੇ ਡਰਮਸ ਨੇ ਉਹ ਇੱਥੇ ਪਏ, ਔਰ ਇੱਥੇ ਸਾਹ ਲੈਣਾ ਵੀ ਬੜਾ ਮੁਸ਼ਕਿਲ ਹੋਇਆ ਪਿਆ। ਕਾਰਨ ਕੀ ਹੈ? ਕਿਉਂਕਿ ਬੜਾ ਹੈਵੀ ਕੈਮੀਕਲ ਇਹਦੇ ਵਿੱਚ ਜਿਹੜਾ ਹੈਗਾ ਉਹ ਅੰਦਰ ਕੈਮੀਕਲ ਯੂਜ਼ ਹੋ ਰਿਹਾ ਸੀਗਾ, ਡਰਮਸ ਕਾਫੀ ਕੈਮੀਕਲ ਤੇ
ਅੰਦਰ ਪਏ ਸੀਗੇ, ਜਿਹਦੇ ਵਿੱਚ ਹੁਣ ਹਜੇ ਤੱਕ ਅੱਗ ਤੇ ਕਾਬੂ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਸੀਨੀਅਰ ਅਫਸਰ, ਫਾਇਰ ਦੀ ਗੱਡੀਆਂ ਔਰ ਕਰੀਬ 2 ਦਰਜਨ ਤੋਂ ਵੀ ਵੱਧ ਗੱਡੀਆਂ ਜਿਹੜੀਆਂ ਉਹ ਮੌਕੇ ਤੇ ਪਹੁੰਚ ਕੇ ਕੋਸ਼ਿਸ਼ ਕਰ ਰਹੀ ਹੈ ਕਿ ਹਜੇ ਅੱਗ ਤੇ ਕਾਬੂ ਪਾਇਆ ਜਾ ਸਕੇ। ਹਾਲਾਂਕਿ ਅੱਗ ਤੇ ਕਾਬੂ ਪਾਇਆ ਅੱਗੇ ਚੱਲ ਰਿਹਾ, ਇਸ ਕਰਕੇ ਕੈਮੀਕਲ ਤੇ ਲਗਾਤਾਰ ਅੱਗ ਜਿਹੜੀ ਹੈਗੀ ਉਹ ਕਰ ਰਹੀ ਹੈ। ਆਰਮੀ ਵੀ ਇੱਥੇ ਬੁਲਾਈ ਗਈ ਹੈ, ਤੁਹਾਨੂੰ ਦੱਸ ਦਈਏ ਕਿ ਇੱਥੇ ਆਰਮੀ ਵੀ ਬੁਲਾਈ ਗਈ ਸੀ ਔਰ ਪੂਰਾ ਇਸ ਏਰੀਏ ਨੂੰ ਪੂਰਾ ਸੀਲ ਕਰ ਦਿੱਤਾ ਗਿਆ ਸੀਗਾ ਕਿ ਕਿਸੇ ਤਰ੍ਹਾਂ ਦਾ ਕੋਈ ਹੋਰ ਜਾਨੀ ਨੁਕਸਾਨ ਜਾਂ ਫਿਰ ਮਾਲੀ ਨੁਕਸਾਨ ਨਾ ਹੋਵੇ, ਕਿਉਂਕਿ ਇਸ ਨਾਲ ਵਾਲੀ ਜਿਹੜੀ ਫੈਕਟਰੀ ਹੈ ਉਹ ਵੀ ਦੱਸਿਆ ਜਾ ਰਿਹਾ ਇੱਕ ਬਹੁਤ ਵੱਡਾ ਪਲਾਂਟ ਹੈ, ਉਹਦੇ ਵਿੱਚ ਵੀ ਅੱਗ ਪਹੁੰਚ ਚੁੱਕੀ ਤਾਂ ਜਾਂਦਾ ਹੈ ਕਿ ਅੱਗ ਜਿਹੜੇ ਕੈਮੀਕਲ ਤੋਂ ਅੱਗ ਲੱਗੀ ਹੈ ਉਹਦੇ ਤੇ ਕੰਟਰੋਲ ਕੀਤਾ ਜਾ ਸਕੇ ਇਸ ਤਰ੍ਹਾਂ ਦਾ ਕੈਮੀਕਲ ਦਾ ਹਾਦਸਾ। ਹਾਲਾਂਕਿ ਹਜੇ ਤੱਕ ਕਿਹਾ ਜਾ ਰਿਹਾ ਕਿ ਕੋਈ ਜਾਨੀ ਨੁਕਸਾਨ ਇਹਦੇ ਵਿੱਚ ਨਹੀਂ ਹੈ, ਲੇਕਿਨ ਫੈਕਟਰੀ ਦਾ ਜਿੰਨਾ ਵੀ ਬੋਇਲਰ ਸੀਗੇ, ਡਰਮ ਸੀ, ਹੋਰ ਅੰਦਰ ਵੱਡੇ ਵੱਡੇ ਜਿਹੜੇ ਮਟੀਰੀਅਲ ਸੀ ਉਹ ਸਾਰੀ ਜਲ ਕੇ ਖਾਕ ਹੋ ਚੁੱਕੇ ਔਰ ਤਸਵੀਰਾਂ ਲਾਈਵ ਅੰਦਰ ਉੱਥੇ ਵੀ ਹਜੇ ਤੱਕ ਅੱਗ ਜਿਹੜੀ ਹੈ ਪਹੁੰਚ ਗਈ ਸੀ, ਲੇਕਿਨ ਜਿਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਜਾ ਰਹੀ ਹੈ। ਠੀਕ ਹੈ ਮਨੋਜ, ਫਿਲਹਾਲ ਦੀਆਂ ਪੂਰੀਆਂ ਤਸਵੀਰਾਂ ਵਿਖਾਉਣ ਲਈ ਬਹੁਤ ਬਹੁਤ ਧੰਨਵਾਦ। ਅਸਲ ਡੇਰਾ ਬੱਸੀ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਜਿੱਥੇ ਕਿ ਕੈਮੀਕਲ ਫੈਕਟਰੀ ਦੇ ਵਿੱਚ ਅੱਗ ਲੱਗੀ, ਉਸ ਤੋਂ ਬਾਅਦ 'ਚ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਅਤੇ ਕਾਫੀ ਹੱਦ ਤੱਕ ਹਾਲਾਂਕਿ ਅੱਗ 'ਤੇ ਕਾਬੂ ਪਾ ਲਿਆ ਗਿਆ। ਅਗਲੀ ਖਬਰ ਮਹਿਲਾ ਨੂੰ ਨਿਰਵਸਤਰ ਕਰਕੇ ਘੁਮਾਉਣ ਦੇ ਮਾਮਲੇ ਦੇ ਨਾਲ ਜੁੜੀ ਹੋਈ ਹੈ। ਹਾਈ ਕੋਰਟ ਨੇ ਵੀ ਇਸ ਮਾਮਲੇ ਦਾ ਸਖ਼ਤ ਨੋਟਿਸ ਲਿਆ, ਇਹ ਬੇਹੱਦ ਘਿਨੌਣੀ ਘਟਨਾ ਹੈ, ਸਖ਼ਤ ਕਾਰਵਾਈ ਹੋਵੇ। ਹਾਈ ਕੋਰਟ ਦੇ ਵੱਲੋਂ ਟਿੱਪਣੀ ਕੀਤੀ ਗਈ ਹੈ ਕਿ ਇਹ ਬੇਹੱਦ ਘਿਨੌਣੀ ਘਟਨਾ ਹੈ ਅਤੇ ਇਸ ਤੇ ਸਖ਼ਤ ਕਾਰਵਾਈ ਕੀਤੀ ਜਾਵੇ। ਹਾਈ ਕੋਰਟ ਨੇ ਪੰਜਾਬ ਸਰਕਾਰ ਤੋਂ ਸਟੇਟਸ ਰਿਪੋਰਟ ਮੰਗੀ ਹੈ। ਕੋਰਟ ਨੇ 30 ਅਪ੍ਰੈਲ ਤੱਕ ਜਿਹੜੇ ਕਿ ਪੁਲਿਸ ਗ੍ਰਿਫਤਾਰ ਕਰ ਚੁੱਕੀ ਹੈ ਅਤੇ ਇਸੇ ਮਾਮਲੇ ਦੇ ਵਿੱਚ ਹੁਣ ਹਾਈ ਕੋਰਟ ਦੇ ਵੱਲੋਂ ਵੀ ਜਿਹੜਾ ਵਾਪਸ ਦੇਂਗੇ, ਯਹੀ ਹਮਾਰਾ ਨਤੀਜੇ ਔਰ
अरविंद केजरीवाल, केजरीवाल तेरी सोच पे उदय सोनिया। बहुत बहुत धन्यवाद सुशील जी। एक मिनट के लिए अशोक अरोड़ा जी। एनकाउंटर के दौरान दो बदमाशों को गिरफ्तार करके पुलिस ने उन्होंने मनसूबों से ਫਰੀਦਕੋਟ ਪੁਲਿਸ ਨੇ ਐਤਵਾਰ ਨੂੰ ਐਨਕਾਊ ਗੈਂਗਸਟਰਾਂ ਨੂੰ ਗਿਫਟਿਵ ਇੰਜੀਨੀਅਰ ਦੇ ਉੱਤੇ ਹਮਲੇ ਦੀ ਤਿਆਰੀ ਕੀਤੀ ਸੀ। ਦੋਵੇਂ ਗੈਂਗਸਟਰ ਬਿਜਲੀ ਵਿਭਾਗ ਦੇ ਐਕਸੀਅਨ ਦੇ ਘਰ ਦੇ ਉੱਤੇ ਹਮਲੇ ਦੀ ਫਿਰਾਕ ਦੇ ਵਿੱਚ ਸਨ। ਤੇ ਹਰਪ੍ਰੀਤ ਨਾਮ ਦਾ ਇੱਕ ਵਿਅਕਤੀ ਜਿਹੜਾ ਕਿ ਫਰੀਦਕੋਟ ਜ਼ਿਲ੍ਹੇ ਦਾ ਰਹਿਣ ਵਾਲਾ, ਉਹਨੂੰ ਜਿਹੜਾ ਹੈਗਾ ਸਾਡੇ ਵੱਲੋਂ ਅਰੈਸਟ ਕੀਤਾ ਗਿਆ ਸੀਗਾ ਉਸ ਮੁਕੱਦਮੇ ਦੇ ਵਿੱਚ। ਤੇ ਉਹਦੇ ਇਨਕਸ਼ਾਫ 'ਤੇ ਜੋ ਕੁਛ ਉਹਨੇ ਸਾਨੂੰ ਦੱਸਿਆ, ਉਹਨੇ ਕੁਛ ਤਿੰਨ ਵਿਅਕਤੀਆਂ ਦੇ ਨਾਮ ਲਏ ਜਿਹੜੇ ਕਿ ਇਸ ਵਿਅਕਤੀ ਨੂੰ ਅੱਡ ਕੇ ਉਹਦੇ ਘਰ 'ਤੇ ਫਾਇਰਿੰਗ ਕਰਕੇ ਉਤੋਂ ਫਿਰੌਤੀ ਜਿਹੜੀ ਹੈਗੀ ਉਹ ਲੈਣਾ ਚਾਹੁੰਦੇ ਸੀ। ਅਤੇ CIA ਟੀਮ ਜਿਹੜਾ ਹੈਗਾ ਕੱਲ੍ਹ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਅਤੇ ਜਦੋਂ ਉਹ ਭੱਜ ਗਏ, ਪੁਲਿਸ ਦੀ ਗੱਡੀ ਪਾਰਟੀ ਦੇ ਉੱਤੇ ਫਾਇਰ ਕੀਤਾ, ਔਰ ਜਿਹਦੇ ਜਵਾਬੀ ਫਾਇਰਿੰਗ ਦੇ ਵਿੱਚ ਪੁਲਿਸ ਨੇ ਆਪਣਾ ਬਚਾਵ ਕਰਦੇ ਹੋਏ ਉਹਨਾਂ ਨੂੰ ਦੋਸ਼ੀ ਇੱਕ 24 ਸਾਲ ਦਾ ਅਤੇ ਇੱਕ 21 ਸਾਲ ਦਾ ਜਿਹੜਾ ਨੌਜਵਾਨ ਹੈਗਾ ਇਹ ਇੰਜਰ ਹੋ ਗਿਆ। ਗੋਲੀਆਂ ਚਲਾਉਣ ਵਾਲੇ ਸਨ। ਇਹਨਾਂ ਗੈਂਗਸਟਰ ਨੇ 31 ਮਾਰਚ ਦੇ ਬੂਟਾਂ ਇਹ ਜਿਹੜਾ ਸਾਡੇ ਕੋਲ ਤਫਤੀਸ਼ ਚ ਆਇਆ ਵੀ ਇਹ ਜਿਹੜੇ ਵਿਅਕਤੀ ਦੇ ਨਾਲ ਕਿ ਇਹ ਜਿਹੜਾ ਭੋਲੇ ਭਾਲੇ ਲੋਕ ਹੁੰਦੇ ਸੀ ਉਹਨਾਂ ਜਾ ਕੇ ਜਲੰਧਰ ਦੇ ਵਿੱਚ ਸਾਹਿਲ ਸ਼ਾਹ ਨਾਮ ਦਾ ਇੱਕ ਪੰਜਾਬੀ ਸਿੰਗਰ ਵਿੱਚ ਪੁਲਿਸ ਨੇ 2 ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਉਹਨਾਂ ਤੋਂ ਪੁੱਛਗਿੱਛ ਦੇ ਵਿੱਚ ਖੁਲਾਸਾ ਹੋਇਆ ਕਿ ਦੋਵੇਂ ਬਦਮਾਸ਼ ਮੁੜ ਤੋਂ ਗੈਂਗਸਟਰਸ ਨੂੰ ਸਰੈਂਡਰ ਕਰਨ ਦੇ ਲਈ ਕਿਹਾ ਤੇ ਇਹਨਾਂ ਨੇ ਪੁਲਿਸ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ, ਜਿਸ ਦਾ ਜਵਾਬ ਪੁਲਿਸ ਨੇ ਵੀ ਗੋਲੀ ਦੇ ਨਾਲ ਹੀ ਦਿੱਤਾ ਤੇ ਦੋਵਾਂ ਦੇ ਪੈਰ ਪਾਸੇ ਹੋਣ ਦੀ ਉਮੀਦ ਵੀ ਹੈ। ਫਰੀਦਕੋਟ ਤੋਂ ਨਰੇਸ਼ ਸੇਠੀ, ਨਿਊਜ਼ CCTV ਵੀਡੀਓ ਸਾਹਮਣੇ ਆਇਆ ਜਿਸ ਦੇ ਵਿੱਚ ਮੁਲਜ਼ਮ ਮ੍ਰਿਤਕ ਲੜਕੀ ਦੀ ਗੱਡੀ ਚਲਾ ਕੇ ਸੰਨੀ ਇਨਕਲੇਵ ਦੇ ਏਕਤਾ ਵਿਹਾਰ ਦੇ ਵਿੱਚ ਬੇਰਹਿਮੀ ਦੇ ਨਾਲ ਇੱਕ 27 ਸਾਲ ਦੀ ਲੇਖਤਾ ਦਾ ਮਰਡਰ ਹੋਇਆ। ਬੜੀ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਉਹਦਾ ਹੀ ਇੱਕ ਸਾਥੀ ਪਰਿਵਾਰਿਕ ਮੈਂਬਰ ਹਜੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਕਰਦੇ ਨਹੀਂ ਨਜ਼ਰ ਆ ਰਹੇ ਕਿਉਂਕਿ ਪਰਿਵਾਰ 'ਚ ਦੁੱਖਾਂ ਦਾ ਪਹਾੜ ਜ਼ਰੂਰ ਕਰ ਰਿਹਾ। 27 ਸਾਲ ਦੀ ਏਕਤਾ ਬੇਰਹਿਮੀ ਦੇ ਨਾਲ ਇਹ ਫਸਟ ਉਹਦਾ ਗੱਲਾਂ ਅਤੇ ਹੋਰ ਕਿਸੇ ਨੇ ਨਹੀਂ ਬਲਕਿ ਉਹਦੇ ਹੀ ਦੋਸਤ ਪਿਛਲੇ 2-3 ਸਾਲਾਂ ਤੋਂ ਉਹਦਾ ਦੋਸਤ ਅਨਸ ਕੁਰੇਸ਼ੀ ਨਾਂ ਦਾ ਜਿਹੜਾ ਹੈ। ਇਹਦੇ ਵਿੱਚ ਲੜਕੀ ਦੇ ਕਤਲ ਤੋਂ ਬਾਅਦ CCTV ਜੋ ਸਾਹਮਣੇ ਆਈ ਹੈ ਉਸ ਵਿੱਚ ਮੁਲਜ਼ਮ ਕਤਲ ਕਰਨ ਦੇ ਕਰੀਬ 2 ਘੰਟੇ ਬਾਅਦ ਮ੍ਰਿਤਕ ਲੜਕੀ ਦੀ ਕਾਰ ਲੈ ਕੇ ਉੱਥੋਂ ਫਰਾਰ ਹੋ ਜਾਂਦਾ ਹੈ। ਮੁਲਜ਼ਮ ਨੇ ਲੜਕੀ ਦੇ ਭਰਾ ਵਾਲੇ ਕੱਪੜੇ ਪਹਿਨੇ ਹੋਏ ਸਨ। ਹਾਲਾਂਕਿ ਸ਼ਾਹਬਾਦ ਦੇ ਨੇੜੇ ਉਸ ਦੀ ਕਾਰ ਦਾ ਐਕਸੀਡੈਂਟ ਹੋ ਜਾਂਦਾ ਹੈ ਜਿਸ ਵਿੱਚ ਮੁਲਜ਼ਮ ਅਨਸ ਕੁਰੈਸ਼ੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ। ਅਨਸ ਨੇ ਆਪਣੀ ਮਹਿਲਾ ਦੋਸਤ ਦਾ ਇੰਨੀ ਬੇਰਹਿਮੀ ਦੇ ਨਾਲ ਕਤਲ ਕਿਉਂ ਕੀਤਾ, ਇਹ ਸਵਾਲ ਬਣਿਆ ਹੋਇਆ ਹੈ। ਬਸ ਇਹੀ ਕਹਾਂਗੇ ਜੀ, ਇਨਸਾਫ ਹੋਵੇ। ਪੁਲਿਸ ਵੀ ਆਪਣਾ ਕੰਮ ਬਹੁਤ ਚੰਗੀ ਤਰ੍ਹਾਂ ਨਾਲ ਕਰ ਰਹੀ ਹੈ ਵੀ ਸਾਨੂੰ ਉਹਨਾਂ ਤੋਂ ਕੋਈ ਉਹ ਨਹੀਂ ਹੈਗਾ, ਲੇਕਿਨ ਬਸ ਇਹ ਹੈ ਵੀ ਜੋ ਵੀ ਸਾਡੀ ਕੁੜੀ ਦਾ ਹੋਇਆ ਵੀ ਮਾੜਾ ਹੋਇਆ ਉਹਦਾ ਇਨਸਾਫ ਮਿਲਿਆ ਜਾਵੇ। ਹਸਪਤਾਲ ਦੇ ਵਿੱਚ ਭਰਤੀ ਮੁਲਜ਼ਮ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਜਦੋਂ ਕਿ ਮ੍ਰਿਤਕ ਲੜਕੀ ਏਕਤਾ ਦੇ ਪਰਿਵਾਰ ਵੱਲੋਂ ਇਨਸਾਫ ਦੀ ਗੁਹਾਰ ਲਾਈ ਜਾ ਰਹੀ ਹੈ। ਆਖਿਰ ਉਸਨੇ ਮਰਡਰ ਕਿਉਂ ਕੀਤਾ ਔਰ ਉਹ ਘਰ ਦੇ ਅੰਦਰ ਕਿਸ ਤਰ੍ਹਾਂ ਵੜਿਆ, ਕਿਸ ਤਰ੍ਹਾਂ ਦੀ ਆਪਸੀ ਉਹਨਾਂ ਦੀ ਗੱਲਬਾਤ ਹੋਈ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ ਪੁਆਇੰਟ ਟੂ ਪੁਆਇੰਟ ਇਨਵੈਸਟੀਗੇਸ਼ਨ ਤਾਂ ਜ਼ਰੂਰ ਕਰੇਗੀ। ਤੋਂ ਕੈਮਰਾਮੈਨ ਅਮਨਦੀਪ ਸਿੰਘ ਨਾਲ ਮਨੋਜ ਰਾਠੀ, ਨਿਊਜ਼ 18 ਪੰਜਾਬ। ਅਗਲੀ ਖਬਰ ਯਮੁਨਾ ਤੋਂ। ਬੇਟੇ ਨੇ ਮਾਂ ਦਾ ਹਰਾ ਗਿਆ, ਮਾਂ ਨੂੰ ਘੁਮਾਉਣ ਦੇ ਲਈ ਹਰਿਦੁਆਰ ਲੈ ਕੇ ਗਿਆ ਸੀ। ਵਾਪਸ ਆ ਕੇ ਪੁਲਿਸ ਨੂੰ ਗੁੰਮਸ਼ੁਦਗੀ ਦੀ ਉਸਨੂੰ ਗ੍ਰਿਫਤਾਰ ਕਰ ਲਿਆ। ਯਮੁਨਾਨਗਰ ਦੇ ਪਿੰਡ
ਸੁੱਡਲ ਦਾ ਦਰਸ ਹਮਾਰੇ ਪਾਸ ਥਾਣੇ ਮੇਂ ਆਤਾ ਹੈ ਔਰ ਇਸਕੀ ਆਪਣਾ ਆਪਣੀ ਦਾਦੀ ਕੀ ਗੁੰਮਸ਼ੁਦਗੀ ਕੀ ਰਿਪੋਰਟ ਦਰਜ ਕਰਾਤਾ ਹੈ ਹਮਨੇ ਇਸਮੇਂ ਉਸ ਮੁਕੱਦਮਾ ਦਰਜ ਕੀਆ ਫਿਰ ਇਸਕੀ ਜਾਂਚ ਕੀ ਤੋ ਇਨ ਬਿਟਵੀਨ ਆਪਣਾ ਜੈਸੇ ਆਪਣਾ ਤਫਤੀਸ਼ ਚੱਲ ਰਹੀ ਥੀ ਇੱਕ ਦਿਨ ਗਾਓ ਮੇਂ ਸਾਖ ਸੁਮਨ ਯੇ ਰਾਤ ਕੋ ਘਰ ਪੇ ਆਤੇ ਹੈ ਔਰ ਘਰ ਸੇ ਚੋਰੀ ਜੀਪ ਕਾ ਤਾਲਾ ਤੋੜ ਕੇ ਹਮਾਰੇ ਪਾਸ ਹੀ ਆਏ ਹਮਨੇ ਇਨਸੇ ਗਹਿਰ ਸਾ ਦੇ ਪੁੱਛਤਾਛ ਕੀ ਔਰ ਇਨਕੇ ਗਾਓ ਕੇ ਆਪਣਾ ਇਨਕੀ ਬਹਿਣੀ ਵੀ ਆਈ ਪੰਚਾਇਤ ਵੀ ਹੋਈ ਤੋ ਇਨਹੋਨੇ ਸਵੀਕਾਰ ਕੀਆ ਇਸ ਕੁਹਾਰ ਨੇ ਵੀ ਮੈਨੇ ਪਤਨੀ ਨੇ ਤਥਾ ਲਗਾ ਫਰਵਰੀ ਕੀ ਰਾਤ ਨੀਲਮ ਦੇਵੀ ਕੀ ਹੱਤਿਆ ਕਰ ਦਿਆ ਪੜਨਾ ਸੀ ਗਲਾ ਘੁੱਟ ਕਰ ਡੈਡ ਬੋਡੀ ਇਸਮੇ ਫਰਦਰ ਕਾਰਵਾਈ ਕੀ ਔਰ ਮੁਕੱਦਮਾ ਦਰਜ ਕੀਆ ਇਸਮੇ ਆਪਣਾ ਰਪਟ ਲਿਖ ਕੇ ਇਨਕੋ ਗ੍ਰਿਫਤਾਰ ਕੀਆ ਫਿਰ ਇਨਸੇ ਪੁੱਛਤਾਛ ਕਰੀ ਆਰੋਪੀਓ ਕਾ ਰਿਮਾਂਡ ਲੇਂਗੇ ਔਰ ਉਸਮੇ ਪੁੱਛਤਾਛ ਕਰੇਂਗੇ ਔਰ ਜਿਸ ਜਗ੍ਹਾ ਇਸਕੀ ਕੁਛ